पंथक अखाण वाले बहुत सारे आगू प्रचारक ते लीडर भी इकट्ठे नहीं होए। तुसी एक गल कही सी कि सानू एक निशान साहब थले इकट्ठा होना चाहिए, लेकिन जब इकट्ठे होने की गल करते हैं सारे निशान तो वक्रे होंगे ने, इहनू कीवें ठीक किया जाए? देखो निशान एको ही हुंदा है, वो निशान केसरी है, तो जिन्हें इत्थे जत्तां दे झंडे झोले ने जिन्नियां जंगा युद्धां दे विच सानू जित्तां नसीब होईयां ने उस झंडे उस निशान हेठां ही होईयां ने, तो ये मैनूं लगदा कि असीं वक्रो वक्रे जे हो गए हाँ, लाल चक्की फिरदा कोई हरा चक्की फिरदा है, तो सारे जिहड़े निशान इक थले आ जाणगे। इसे नूं कीवें ठीक कीता जावे जी, इक कीवें होई होणगे? देखो ये कोई तेरे मेरे कहे नहीं भरा मेरिया होने, जो चार छपिरों पैन लग गई सारा ने फिर आपे इकट्ठे हो जाएंगे। ठीक है, ये हाले समझ नहीं है इन्हों लगता कि असं कल पता नहीं की हैं, जो चार कल कल नखेड़ के कुटे फिर समझ पी हम यही निशान बचाऊगा, क्योंकि वो निशान है जो हमेशा मजलूम दी जी ने रख्या की, जिहड़ा भी शरण आया वो कदे इतों निराशा नहीं गया, तो इस करके तो जो है सानू मुड़ कुड़ के इतने आना पैना बई जिन्हें मर्जी असे पैसे भज। महान गदरी योध्या याद करने के लिए एकत्र होए हैं कि जिन्हों अज के दिन 1915 लाहौर के फांसी के तख्ते के उत्ते चाढ़ दिता गया सी। पर मैं कहना कि सानू ये गल भुलनी नहीं चाहिए कि आपां कल्ले शहीद करतार सिंह सराभे नूं याद करते हैं, क्योंकि करतार सिंह सराभे का जिहड़ा योगदान है वो इस जंगे आजादी दे विच अहम रहा, पर अज दे दिन उस योधे दे नाल छे जाने होर भी जिहड़े वो भी शहीद होए सी, अज दिन सत्त जाणियां नूं फांसी जिहड़ी दित्ती गई सी, सो असीं सारे उन्हां योधियां नूं याद करते हैं, तो आओ आपां अज उन्हां नूं याद करते हुए सब तो पहला फतेह की सांझ पाईए। वाहिगुरू जी का खालसा वाहिगुरू जी की फतेह। कहा जाता कि शहीद कौमां दे सरमाए होंदे ने, शहीद कौमां लई प्रेरणा स्रोत होंदे ने, शहीद किसी भी कौम की नहीं होंदे ने। और मेरे सामने शहीद करतार सिंह सराभे का बुत है, मैं देखदा कि बहुत बड़ी गिणती दे विच मेरिया मावां भैन नौजवान बजुर्ग आ के नतमस्तक हो रहे ने, मत्थे टेक रहे ने ते वापस जा रहे ने। पर मैं एक गल पुछनी चाहुंदा है कि 17-18 साल की उम्र का वह मुछपट गभरू नौजवान जिहड़ा अपनी छोटी उम्र दे विच बहुत बड़े कारनामे करके जाता है, कि असी उस नौजवान नूं अपनी जवानी का रोल मॉडल अपनी जवानी का प्रेरणा स्रोत बना सके हैं कि नहीं? मैं लगता कि नहीं बना सके, सवाए असी दिहाड़े मनाने तो अलावा असी मत्थे टेकन तो अलावा बुत बना देने तो अलावा असी जिहड़े उन्होंने नक्शे कदम सी उन्हां ते नहीं चले। करतार सिंह सराभे ने कदे कहा सी कि शेरां सिर पई तो भजना शेरां लई मेहना हुंदा है। पर अज आपां पंजाबी शेरो खास करके मैं नौजवानां नूं कहना चाहुंदा कि साडे सिर ते पई होई है आपां भज रहे हां। आपां किवें भज रहे हां? आपां ओ धरती मां जिहदी खातर सदियां तो लै के असीं खून डोलदे आ रहे हां, वो देश पंजाब जिहदी खातर असीं सदियां तो लै के कुर्बानियां करदे तुरे आ रहे हैं। पर अज मैं देखदा हां कि चंद छिलड़ां दी खातर ऐशो आराम दी जिंदगी जीण दे लई अपने निज की खातर अपने लोभ लालच अपने पदार्थवाद की खातर ये धरती नूं छड्ड के भगौड़े हो रहे हैं। मैं जफरनामा साहब जिथे लिखा गया दीना साहब की धरती, एक दिन उस पिंड दे विच गया, एक इंसान नूं मिलिया
ਮੈਂ ਪੁੱਛਿਆ ਮੈਂ ਕਿਵੇਂ ਬਾਈ ਘਰੇ ਸੁੰਨਸਾਨ ਪਈ ਹੈ ਕੋਈ ਦਿਖਦਾ ਨਹੀਂ। ਕਹਿੰਦਾ ਬਾਈ ਇਕੱਲਾ ਹੀ ਰਹਿ ਗਿਆ, ਇੱਕ ਮੁੰਡਾ ਸੀ ਉਹ ਕੈਨੇਡਾ ਚਲਿਆ ਗਿਆ, 40 ਕਿੱਲੇ ਬਾਣ ਹੈ, ਘਰੇ 20-25 ਮੱਝਾਂ ਗਾਵਾਂ ਬੰਨੀਆਂ, 20 ਘੋੜੀਆਂ ਖੜੀਆਂ, ਕੰਬਾਈਨ ਖੜੀ ਹੈ, ਟਰੈਕਟਰ ਖੜਾ ਹੈ, ਸਾਰੇ ਸੰਦ ਸੰਦੇੜੇ ਖੜੇ ਹੈ। ਕਹਿੰਦਾ ਪਰ ਘਰ ਸੁੰਨਾ ਹੋ ਗਿਆ। ਇਹ ਅੱਜ ਹਰ ਪੰਜਾਬ ਦੇ ਘਰ ਦੀ ਕਹਾਣੀ ਬਣ ਗਈ। ਅਸੀਂ ਛੱਡ ਕੇ ਭੱਜ ਰਹੇ ਹਾਂ ਅਤੇ ਹਰ ਬੰਦੇ ਕੋਲ ਇੱਕੋ ਹੀ ਬਹਾਨਾ ਹੈ ਕਿ ਇੱਥੇ ਮਾਹੌਲ ਨਹੀਂ ਠੀਕ, ਇੱਥੇ ਪ੍ਰਬੰਧ ਮਾੜਾ ਹੋ ਗਿਆ, ਇੱਥੇ ਸਰਕਾਰਾਂ ਨਹੀਂ ਠੀਕ। ਤੁਸੀਂ ਖਾਸ ਕਰਕੇ ਨੌਜਵਾਨੀ ਮੇਰੀ ਗੱਲ ਨੂੰ ਸੁਣ ਰਹੇ ਹੋ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਜੇ ਮਾਹੌਲ ਨਹੀਂ ਠੀਕ ਹੈਗਾ, ਪ੍ਰਬੰਧ ਮਾੜੇ ਹੋ ਗਏ, ਸਰਕਾਰਾਂ ਮਾੜੀਆਂ ਹੋ ਗਈਆਂ, ਇਹਨੂੰ ਠੀਕ ਕਿਹਨੇ ਕਰਨਾ? ਕੋਈ ਯੂਪੀ ਕਾ ਤੋਂ ਆ ਕੇ, ਕੋਈ ਬਿਹਾਰ ਤੋਂ ਆ ਕੇ ਠੀਕ ਕਰੂਗਾ? ਅਸੀਂ ਇਸ ਗੱਲ ਤੋਂ ਮੁਨਕਰ ਹੋ ਰਹੇ ਹਾਂ, ਭਗੌੜੇ ਹੋ ਰਹੇ ਹਾਂ। ਸਾਡੀ ਮਾਨਸਿਕਤਾ ਦੇ ਵਿੱਚ ਇੰਨੀ ਕੈਰਤਾ ਅਤੇ ਇੰਨੀ ਮੈਨੂੰ ਮੈਂ ਸਮਝਦਾ ਕਿ ਨਿਖਿਧਪੁਣ ਆ ਗਿਆ। ਇੱਥੇ ਕੋਈ ਬਾਰ ਦੇ ਵਿੱਚ ਖੜਾ ਗਾਲਾਂ ਕੱਢਦਾ ਹੁੰਦਾ ਅਤੇ ਕੁੰਡੀ ਲਾ ਕੇ ਘਰੇ ਵੜ ਜਾਂਦੇ ਹਾਂ, ਕਿਉਂ? ਸਾਡੀ ਫਾਈਲ ਲੱਗੀ ਹੋਈ ਆ ਜੀ, ਸਾਡਾ ਵੀਜ਼ਾ ਆਇਆ ਪਿਆ ਜੀ, ਇੱਥੇ ਤਾਂ ਛੱਡੋ, ਇੱਥੇ ਤਾਂ ਲੜਨਾ ਹੀ ਅਸੀਂ ਕੀ ਹੈ। ਬਾਹਰਲੇ ਮੁਲਕਾਂ ਦੀ ਗੱਲ ਸੁਣ ਲਓ। ਆਹ ਕਿਸੇ ਸੱਜਣ ਦਾ, ਕਿਸੇ ਮੁੰਡੇ ਦਾ ਮੈਨੂੰ ਫੋਨ ਆਇਆ ਕੈਨੇਡਾ ਤੋਂ, ਕਹਿੰਦਾ ਬਾਈ ਜੀ ਮੇਰੀ ਭੈਣ ਨੂੰ ਕੀ ਮੁੰਡਾ ਤੰਗ ਕਰਦਾ। ਮੈਂ ਕਿਹਾ ਤੂੰ ਕਿੱਥੇ ਰਹਿੰਦਾ? ਕਹਿੰਦਾ ਮੈਂ ਕੈਨੇਡਾ। ਮੈਂ ਕਿਹਾ ਤੇਰੀ ਭੈਣ ਕਿੱਥੇ? ਕਹਿੰਦਾ ਉਹ ਵੀ ਕੈਨੇਡਾ। ਮੈਂ ਕਿਹਾ ਦੂਜਾ ਮੁੰਡਾ ਜਿਹੜਾ ਤੰਗ ਕਰਦਾ ਉਹ ਕਿੱਥੇ? ਕਹਿੰਦਾ ਉਹ ਵੀ ਕੈਨੇਡਾ। ਫਿਰ ਮੈਂ ਕਿਹਾ ਤੂੰ ਫੋਨ ਮੈਨੂੰ ਕਰ ਰਿਹਾ? ਕਹਿੰਦਾ ਬਾਈ ਮੈਨੂੰ ਐਂ ਡਰ ਲੱਗਦਾ ਕਿਤੇ ਪੁਲਿਸ ਦਾ ਚੱਕਰ ਨਾ ਪੈ ਜੇ, ਜੇਲ੍ਹ 'ਚ ਨਾ ਜਾਣਾ ਪੈ ਜੇ। ਮੈਂ ਕੱਲ੍ਹ ਨੂੰ ਤੇਰੇ ਘਰੇ ਆ ਕੇ ਤੇਰੀ ਭੈਣ ਨੂੰ ਹੱਥ ਪਾਊਗਾ, ਉਦੋਂ ਵੀ ਇਹ ਸੋਚੀ ਜਾਈ ਵੀ ਪੁਲਿਸ ਦਾ ਚੱਕਰ ਨਾ ਪੈ ਜੇ, ਮੈਨੂੰ ਜੇਲ੍ਹ ਨਾ ਜਾਣਾ ਪੈ ਜੇ। ਜੇ ਗਜਨੀ ਦੇ ਬਾਜ਼ਾਰਾਂ ਦੇ ਵਿੱਚੋਂ ਅਸੀਂ ਧੀਆਂ ਭੈਣਾਂ ਨੂੰ ਬਚਾ ਕੇ ਲਿਆ ਸਕਦੇ ਹਾਂ, ਅੱਜ ਅਸੀਂ ਆਪਣੀਆਂ ਧੀਆਂ ਭੈਣਾਂ ਦੀ ਇੱਜ਼ਤ ਦੀ ਰਾਖੀ ਕਰਨ ਵਾਲੇ ਵੀ ਰਹੇ ਨਹੀਂ। ਇਹ ਗੱਲ ਦਾ ਗੁੱਸਾ ਨਾ ਕਰਿਓ, ਇੰਨੇ ਬੁਜ਼ਦਲ ਅਤੇ ਇੰਨੇ ਕੈਰ ਅਸੀਂ ਹੋ ਚੁੱਕੇ ਹਾਂ, ਇਹ ਗੱਲ ਸਪਸ਼ਟ ਹੈ। ਅਸੀਂ ਇਕੱਲੇ ਚੰਦ ਕੁ ਬੰਦੇ ਰਹਿ ਗਏ ਇੱਥੇ ਪੰਜਾਬ ਦੀ ਧਰਤੀ ਦੇ ਉੱਤੇ। ਹਰ ਬੰਦੇ ਨੂੰ ਇਹ ਲੱਗਿਆ ਪਿਆ ਵੀ ਯਾਰ ਮੈਂ ਕੀ ਲੈਣਾ, ਆਪਾਂ ਕੀ ਲੈਣਾ, ਆਪਾਂ ਭੱਜ ਚੱਲ ਗਏ ਇੱਥੋਂ। ਹੁਣ ਬਹੁਤੇ ਫੋਨ ਕਰਦੇ ਆ ਬਾਹਰੋਂ ਕਿ ਜੀ ਅਸੀਂ ਪੰਜਾਬੀ ਨੂੰ ਸਾਂਭਿਆ ਹੋਇਆ, ਅਸੀਂ ਵਿਰਸੇ ਨੂੰ ਸਾਂਭਿਆ ਹੋਇਆ, ਅਸੀਂ ਸਾਹਿਤ ਨੂੰ ਸਾਂਭਿਆ ਹੋਇਆ, ਅਸੀਂ ਪਹਿਰਾਵੇ ਨੂੰ ਸਾਂਭਿਆ ਹੋਇਆ, ਅਸੀਂ ਇਤਿਹਾਸ ਨੂੰ ਸਾਂਭਿਆ ਹੋਇਆ, ਅਸੀਂ ਧਰਮ ਨੂੰ ਸਾਂਭਿਆ ਹੋਇਆ। ਪਹਿਲੀ ਗੱਲ ਤਾਂ ਸਮਝ ਲਓ ਕਿ ਬੋਲੀਆਂ, ਵਿਰਸੇ, ਇਤਿਹਾਸ, ਸਾਹਿਤ ਇਹ ਖਿੱਤੇ ਦੇ ਹੁੰਦੇ ਨੇ, ਇਹ ਧਰਤੀ ਦੇ ਹੁੰਦੇ ਨੇ, ਜਿਹੜੇ ਖਿੱਤੇ ਜਿਹੜੀ ਧਰਤੀ ਦੇ ਉੱਤੇ ਇਹਨਾਂ ਦਾ ਜਨਮ ਹੁੰਦਾ। ਇਹ ਮੱਤ ਭੁਲੇਖਾ ਰੱਖਿਓ ਮਨ ਦੇ ਵਿੱਚ ਕਿ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਅਸੀਂ ਆਪਣੀ ਪਛਾਣ ਨੂੰ ਬਚਾ ਕੇ ਰੱਖ ਲਾਂਗੇ, ਇਹ ਬਚਣੀ ਨਹੀਂ ਗੱਲ ਯਾਦ ਰੱਖਿਓ। ਮੈਂ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਜਿਹੜੇ ਕਹਿ ਦਿੰਦੇ ਆ ਕਿ ਅਸੀਂ ਬਾਹਰਲੇ ਮੁਲਕਾਂ, ਬਾਹਰਲੀਆਂ ਧਰਤੀਆਂ 'ਤੇ ਜਾ ਕੇ ਆਪਣੀ ਪਛਾਣ ਨੂੰ, ਆਪਣੀ ਬੋਲੀ ਵਿਰਸੇ ਨੂੰ ਬਚਾ ਲਾਂਗੇ। ਮੈਂ ਪਹਿਲਾਂ ਕਿਵੇਂ ਕਿਉਂ ਕਿਹਾ ਕਿ ਬੋਲੀ ਖਿੱਤਿਆਂ ਦੀ ਹੁੰਦੀ ਹੈ, ਸਾਹਿਤ ਖਿੱਤਿਆਂ 'ਚ ਰਚੇ ਜਾਂਦੇ ਨੇ, ਇਤਿਹਾਸ ਖਿੱਤਿਆਂ ਧਰਤੀਆਂ ਦੇ ਉੱਤੇ ਬਣਦੇ ਨੇ, ਲਿਖੇ ਜਾਂਦੇ ਨੇ। ਕਿੰਨੇ ਸ਼ਬਦ ਨੇ, ਉਹ ਹਜ਼ਾਰਾਂ ਸ਼ਬਦ ਨੇ ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਸਾਡੇ ਕੋਲੋਂ ਗਵਾ ਜਾਣੇ ਆ। ਸਾਡੇ ਕੋਲ ਸ਼ਬਦ ਨੇ ਇੱਥੇ ਕਿ ਉਹ ਬਾਹਰਲੇ ਮੁਲਕਾਂ ਸਾਡੀ ਨੌਜਵਾਨ ਪੀੜ੍ਹੀ ਬੋਲੂਗੀ? ਜਿਵੇਂ ਮੈਂ ਇੱਕ ਉਦਾਹਰਣਾਂ ਦੇ ਦਿਆਂ, ਮੱਝ ਸੰਗਲ ਖੁਰਨੀ ਤੂੜੀ, ਖੁਰਪਾ ਕਹੀ ਕਹਾੜੀ, ਟਕੂਆ ਗੰਡਾਸਾ ਕਸੌਲਾ, ਕਿੰਨੇ ਸ਼ਬਦ ਨੇ, ਇਹ ਸਭ ਖਤਮ ਹੋ ਜਾਣੇ, ਸਭ ਅਲੋਪ ਹੋ ਜਾਣੇ ਆ। ਅੱਜ ਅਸੀਂ ਰੁੱਖਾਂ ਦੀ ਗੱਲ ਕਰਦੇ ਹਾਂ ਕਿਉਂਕਿ ਸਾਡਾ ਸਾਹਿਤ, ਸਾਡਾ ਇਤਿਹਾਸ, ਇਹ ਧਰਤੀ ਇਹਨਾਂ ਰੁੱਖਾਂ, ਇਹਨਾਂ ਹਵਾਵਾਂ, ਇਹਨਾਂ ਪਾਣੀਆਂ ਨਾਲ ਜੁੜਿਆ ਹੋਇਆ। ਇੱਕ ਗੀਤ ਆਉਂਦਾ, ਇੱਕ ਮਾਂ ਬੋੜ ਦੀ ਛਾਂ ਅਤੇ ਰੱਬ ਦਾ ਨਾਂ, ਪਿਆਰੇ ਇੱਕੋ ਜਿਹੇ। ਕਿੱਥੇ ਆ ਬੋੜ ਉਹਨਾਂ ਮੁਲਕਾਂ ਦੇ ਅੰਦਰ?
ਯਾਰੀ ਜੱਟ ਦੀ ਤੂਤ ਦਾ ਮੋਸ਼ਾ, ਯਾਰੀ ਨੂੰ ਤੂਤ ਦੇ ਨਾਲ ਕਿਵੇਂ ਮਿਲਾਇਆ ਗਿਆ, ਕਿਵੇਂ ਉਹਦੀ ਉਦਾਹਰਨ ਦਿੱਤੀ ਗਈ ਹੈ। ਕੱਲਾ ਨਾ ਜਾਈ ਖੇਤ ਨੂੰ ਕਿੱਕਰ ਤੇ ਕਾਟੋ ਰਹਿੰਦੀ, ਇਹ ਸਾਡੀਆਂ ਲੋਕ ਬੋਲੀਆਂ ਨੇ। ਇਹ ਸਾਰੀਆਂ ਚੀਜ਼ਾਂ ਲੋਪ ਹੋ ਜਾਣੀਆਂ ਨੇ, ਖਤਮ ਹੋ ਜਾਣੀਆਂ ਨੇ। ਇਸੇ ਕਰਕੇ ਲੰਮੇ ਸਮੇਂ ਤੋਂ ਰੌਲਾ ਪਾਉਂਦੇ ਆ ਰਹੇ ਹਾਂ ਕਿ ਆਪਣੀ ਬੋਲੀ, ਆਪਣੀ ਜ਼ਬਾਨ ਨੂੰ ਬਚਾ ਲਓ, ਆਪਣੀ ਪਛਾਣ ਨੂੰ ਬਚਾ ਲਓ। ਮੈਂ ਬਚਪਨ ਤੋਂ ਲੈ ਕੇ ਅੱਜ ਤੱਕ ਇਹ ਸੁਣਦਾ ਆਇਆ, ਧਾਵਾਂ ਦਿੱਲੀ ਦੇ ਕਿੰਗਰੇ ਦੇ ਕਰਾਂ ਲਾਹੌਰ ਤਬਾਹ, ਸਣੇ ਅਕਬਰ ਬੰਨਾ ਬੇਗਮਾਂ ਪਾਵਾਂ ਪਿੰਡੀ ਵਾਲੇ ਰਾਹ। ਉਹ ਦੁੱਲਾ ਭੱਟੀ ਜਿਹਦੀ ਗਾਥਾ, ਜਿਹਦੀ ਕਹਾਣੀ, ਜਿਹਨੂੰ ਸੁਣ ਕੇ, ਜਿਹਨੂੰ ਪੜ੍ਹ ਕੇ ਮੈਨੂੰ ਵੀ ਇਹ ਲੱਗਿਆ ਕਿ ਮੈਂ ਉਸ ਖੂਨ ਦੇ ਵਿੱਚੋਂ ਹਾਂ ਜਿਹੜਾ ਉਸ ਸਮੇਂ ਦੇ ਅੰਦਰ ਐਡੀ ਵੱਡੀ ਮੁਗਲ ਸਲਤਨਤ ਨੂੰ ਲਲਕਾਰਦਾ। ਉੱਥੋਂ ਮੈਨੂੰ ਪ੍ਰੇਰਨਾ ਮਿਲਦੀ ਹੈ ਆ ਜ਼ਾਲਮ ਹਕੂਮਤ ਦੇ ਖਿਲਾਫ ਖੜ ਕੇ ਲੜਨ ਤੇ ਬੋਲਣ ਦੀ। ਜਦੋਂ ਮੈਂ ਸੁਣਦਾ ਕਿ ਜੱਗਾ ਜੰਮਿਆ ਤੇ ਮਿਲਣ ਵਧਾਈਆਂ, ਜਦੋਂ ਮੈਂ ਸੁਣਦਾ ਕਿ ਸੁੱਚਾ ਸੂਰਮਾ ਕਿਵੇਂ ਜ਼ਾਲਮਾਂ ਦੇ ਆਹੂ ਲਾਉਂਦਾ, ਜਦੋਂ ਮੈਂ ਸੁਣਦਾ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਕਿਵੇਂ ਇੱਟ ਨਾਲ ਇੱਟ ਖੜਕਾਈ ਹੈ, ਤਾਂ ਉਹ ਮੇਰੇ ਇਤਿਹਾਸ ਦੀਆਂ ਨਿਸ਼ਾਨੀਆਂ ਨੇ ਜਿਹੜੀਆਂ ਮੈਨੂੰ ਲੜਨ ਲਈ, ਮਰਨ ਲਈ ਪ੍ਰੇਰਿਤ ਕਰਦੀਆਂ ਨੇ ਆਪਣੀ ਧਰਤੀ ਮਾਂ ਦੀ ਖਾਤਰ, ਆਪਣੇ ਵਿਰਸੇ, ਆਪਣੀ ਬੋਲੀ ਦੀ ਖਾਤਰ, ਆਪਣੇ ਧਰਮ, ਆਪਣੇ ਇਤਿਹਾਸ ਦੀ ਖਾਤਰ। ਉਹ ਬਾਹਰ ਜਾਣ ਵਾਲੇ ਪੰਜਾਬੀਓ, ਕੀ ਦੱਸੋਗੇ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ? ਤੁਹਾਡੇ ਕੋਲ ਦੱਸਣ ਨੂੰ ਕੁਛ ਹੋਣਾ ਨਹੀਂ ਸਵਾਏ ਇਸ ਗੱਲ ਤੋਂ, ਜਦੋਂ ਤੁਹਾਡੇ ਜਵਾਕ ਪੁੱਛਿਆ ਕਰਨਗੇ ਕਿ ਬਾਪੂ ਕੀ ਕਰਦਾ ਸੀ, ਤਾਂ ਬਾਪੂ ਨੇ ਦੱਸਣਾ ਕਿ ਪੁੱਤ ਮੈਂ 18 ਘੰਟੇ ਦੀ ਸ਼ਿਫਟ ਲਾਉਂਦਾ ਸੀ, ਤੇਰੀ ਮਾਂ 20 ਘੰਟੇ ਕੰਮ ਕਰਦੀ ਸੀ। ਇਤਿਹਾਸ ਦੱਸਣ ਦੀ ਗੱਲ ਕਰੋਗੇ, ਇੱਟ ਨਾ ਟਣਕਾਉਣ ਵਾਲੇ ਬੰਦਾ ਸਿੰਘ ਬਹਾਦਰ ਦੀ ਗੱਲ ਕਰੋਗੇ, ਕਰਤਾਰ ਸਿੰਘ ਸਰਾਭੇ ਦੀ ਗੱਲ ਕਰੋਗੇ, ਸ਼ਹੀਦ ਊਧਮ ਸਿੰਘ ਦੀ ਗੱਲ ਕਰੋਗੇ, ਉਹਨਾਂ ਨੇ ਪੁੱਛਣਾ ਕਿ ਬਾਪੂ ਉਹ ਕਿਹੜੀ ਧਰਤੀ ਦੇ ਜੰਮੇ ਹੈ, ਤਾਂ ਤੁਸੀਂ ਕਹਿਣਾ ਕਿ ਉਹ ਪੁੱਤ ਪੰਜਾਬ ਦੀ ਧਰਤੀ ਹੈ। ਉਹਨਾਂ ਨੇ ਕਹਿਣਾ ਬਾਪੂ ਕਿਹੜਾ ਪੰਜਾਬ, ਅਸੀਂ ਤਾਂ ਜਾਣਦੇ ਹੀ ਨਹੀਂ। ਤਾਂ ਕੀ ਜਵਾਬ ਦਿਓਗੇ? ਛੱਡ ਕੇ ਨਾ ਜਾਓ ਬਾਈ, ਛੱਡ ਕੇ ਨਾ ਜਾਓ। ਜਾਣਾ ਚਾਹੁੰਦੇ ਹੋ ਲੱਖ ਵਾਰੀ ਜਾਓ। ਇਹ ਬਹੁਤ ਵੱਡਾ ਦੁਖਾਂਤ ਆ, ਤ੍ਰਾਸਦੀ ਆ ਪੰਜਾਬ ਦੀ, ਕਿ ਪੰਜਾਬ ਖਾਲੀ ਹੋ ਰਿਹਾ, ਪੰਜਾਬ ਵਿਹਲਾ ਹੋ ਰਿਹਾ, ਪੰਜਾਬ ਉੱਜੜ ਰਿਹਾ। ਮੈਂ ਕਹਿੰਦਾ ਜੀ ਸਦਕੇ ਜਾਓ, ਜੰਮ ਜੰਮ ਕੇ ਕਮਾਈਆਂ ਕਰੋ ਬਾਹਰਲੇ ਮੁਲਕਾਂ 'ਚ, ਪਰ ਇੱਥੋਂ ਜ਼ਮੀਨਾਂ ਜਾਇਦਾਦਾਂ ਵੇਚ ਕੇ ਨਾ ਜਾਓ, ਵਾਪਸ ਇੱਥੇ ਆਓ ਮੁੜ ਕੇ। 10 ਸਾਲ ਲਓ, 20 ਸਾਲ ਲਓ, ਜਿੰਨਾ ਚਿਰ ਮਰਜ਼ੀ ਕਮਾਈ ਕਰੋ, ਪਰ ਆਪਣੀ ਧਰਤੀ ਮਾਂ ਨੂੰ ਨਾ ਛੱਡ ਕੇ ਜਾਓ, ਆਪਣੇ ਪੰਜਾਬ ਪਿਆਰ ਨੂੰ ਨਾ ਛੱਡ ਕੇ ਜਾਓ, ਜਿਹਦੇ ਕਰਕੇ ਦੁਨੀਆਂ ਦੇ ਵਿੱਚ ਸਾਡੀ ਕੋਈ ਪਛਾਣ ਹੈ, ਸਾਡੀ ਕੋਈ ਹੋਂਦ ਹੈ।